ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜੇ ਸਿੰਘ ਸਭਾਨਾ ਨੇ ਜਥੇਦਾਰ ਅਕਾਲ ਤਖ਼ਤ ਸਾਹਿਬ ਦੇ ਸਿੰਘ ਸਾਹਿਬ ਦੀ ਸਦਾਰਤ ਦੇ ਵਿੱਚ ਮੀਟਿੰਗ ਕਰਦਿਆਂ ਹੋਇਆ ਫੈਸਲਾ ਕੀਤਾ ਕਿ ਹਰੇਕ ਸਿੱਖ ਜਿਹੜਾ ਹਰੇਕ ਗੁਰੂ ਨਾਨਕ ਨਾਮ ਲੇਵਾ, ਇਹ ਜਿਹੜੇ 325 ਸਾਲ ਹੋ ਰਹੇ ਨੇ ਖਾਲਸਾ ਸਿਰਜਣਾ ਦਿਵਸ ਨੂੰ, ਆਪਣੇ ਘਰਾਂ ਦੇ ਉੱਤੇ ਨਿਸ਼ਾਨ ਸਾਹਿਬ ਜਿਹੜੇ ਨੇ ਉਹ ਲਗਾਏ ਜਾਣ। ਔਰ ਤੁਹਾਡੇ ਸਾਹਮਣੇ ਮੈਂ ਅੱਜ ਆਪਣੇ ਗ੍ਰਹਿ ਵਿਖੇ ਇਹ ਨਿਸ਼ਾਨ ਸਾਹਿਬ ਜਿਹੜਾ ਝੂਲਦਾ ਪਿਆ ਤੁਸੀਂ ਦੇਖ ਰਹੇ ਹੋ, ਇਹ ਨਿਸ਼ਾਨ ਸਾਹਿਬ ਮੈਂ ਸਮਝਦਾ ਵਾਂ ਕਿ ਇਹ ਪ੍ਰਤੀਕ ਹੈ, ਇਹ ਪ੍ਰਤੀਕ ਹੈ ਕਿ ਜਿੱਥੇ ਦਸਮ ਪਿਤਾ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਨੇ ਜੋ ਸਿੱਖਾਂ ਨੂੰ ਦਾਤ ਬਖਸ਼ੀ ਸੀ ਸੇਵਾ ਦੀ, ਸਮਰਪਣ ਦੀ ਔਰ ਜ਼ੁਲਮ ਦੇ ਖਿਲਾਫ਼ ਆਵਾਜ਼ ਚੁੱਕਣ ਦੀ, ਇਹ ਨਿਸ਼ਾਨ ਸਾਹਿਬ ਪ੍ਰਤੀਕ ਹੈ ਮੁਗਲਾਂ ਦੀ ਜੜ੍ਹ ਪੱਟਣ ਦਾ, ਇਹ ਨਿਸ਼ਾਨ ਸਾਹਿਬ ਪ੍ਰਤੀਕ ਹੈ ਅੰਗਰੇਜ਼ ਜ਼ਾਲਮ ਰਾਜ ਦੀ ਜੜ ਪੱਟਣ ਦਾ, ਇਹ ਨਿਸ਼ਾਨ ਸਾਹਿਬ ਪ੍ਰਤੀਕ ਹੈ ਕਿ ਜਿੱਥੇ ਭਗਤ ਸਿੰਘ ਵਰਗੇ, ਕਰਤਾਰ ਸਿੰਘ ਸਰਾਭਾ ਵਰਗੇ, ਜਿੱਥੇ ਮੈਂ ਸਮਝਦਾ ਵਾਂ ਕਿ ਊਧਮ ਸਿੰਘ ਵਰਗਿਆਂ ਨੇ ਸ਼ਹਾਦਤਾਂ ਦਿੱਤੀਆਂ, ਮੁਲਕ ਨੂੰ ਆਜ਼ਾਦ ਕਰਾਇਆ, ਇੱਥੇ ਸ਼ਹਾਦਤਾਂ ਹੋਈਆਂ, ਬੰਦ ਬੰਦ ਕੱਟੇ ਗਏ, ਖੋਪੜੀਆਂ ਉਤਰਦੀਆਂ ਚਲੇ ਗਈਆਂ, ਇਹ ਨਿਸ਼ਾਨ ਸਾਹਿਬ ਪ੍ਰਤੀਕ ਹੈ। ਔਰ ਇਹ ਨਿਸ਼ਾਨ ਸਾਹਿਬ ਸਿਰਫ ਚੜ੍ਹਦੀ ਕਲਾ ਦਾ ਪ੍ਰਤੀਕ ਨਹੀਂ, ਅੱਜ ਆਜ਼ਾਦ ਹਿੰਦੁਸਤਾਨ 'ਚ ਜਿੱਥੇ ਤੁਸੀਂ ਸਾਹ ਲੈ ਰਹੇ ਹੋ, ਅੱਜ ਬਾਰਡਰ ਦੇ ਉੱਤੇ ਜਿੱਥੇ ਸਿੱਖ ਫੌਜੀ ਇਸ ਮੁਲਕ ਨੂੰ ਬਚਾਉਣ ਲਈ ਆਪਣੀ ਜਾਨਾਂ ਦਿੰਦੇ ਨੇ, ਇਹ ਨਿਸ਼ਾਨ ਸਾਹਿਬ ਨੂੰ ਨਤਮਸਤਕ ਹੁੰਦੇ ਨੇ। ਅਸੀਂ ਇਹ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਵਿੱਚ ਲਗਾਈਏ ਔਰ ਦੱਸੀਏ ਕਿ ਇਹ ਨਿਸ਼ਾਨ ਸਾਹਿਬ ਨੂੰ ਦੇਖ ਕੇ ਲੋਕ ਦੌੜੇ ਆਉਂਦੇ ਸੀ ਕੋਵਿਡ ਦੇ ਦੌਰਾਨ ਕਿ ਇੱਥੋਂ ਆਕਸੀਜਨ ਮਿਲਣੀ ਹੈ, ਇੱਥੋਂ ਮੁਫਤ ਕੰਸਨਟਰੇਟਰ ਮਿਲਣੇ ਨੇ, ਇੱਥੇ ਦਵਾਈਆਂ ਮਿਲਣੀਆਂ ਨੇ, ਇੱਥੇ ਲੰਗਰ ਪ੍ਰਸ਼ਾਦੇ ਮਿਲਣੇ ਨੇ, ਇੱਥੇ ਜਿਨ੍ਹਾਂ ਨੇ ਆਪਣੇ ਸਕੇ ਖੂਨ ਦਾ ਸੰਸਕਾਰ ਕਰਨ ਤੋਂ ਮੁਨਕਰ ਹੋ ਗਏ ਸੀ, ਗੁਰੂ ਨਾਨਕ ਦੀ ਫੌਜ ਨੇ ਉਹ ਸੰਸਕਾਰ ਵੀ ਕੀਤੇ ਨੇ। ਮੈਂ ਦਿਖਾਉਣਾ ਚਾਹਾਂਗਾ ਕਿ ਕਿਸ ਤਰੀਕੇ ਨਾਲ ਇਹ ਕਿੰਨੀ ਸ਼ਾਨ ਦੇ ਨਾਲ ਇਹ ਨਿਸ਼ਾਨ ਸਾਹਿਬ ਜਿਹੜਾ ਇਹ ਅੱਜ ਮੇਰੇ ਘਰ 'ਤੇ ਝੂਲਦਾ ਪਿਆ। ਮੈਂ ਬੇਨਤੀ ਕਰਾਂਗਾ ਸਭ ਸਿੱਖਾਂ ਨੂੰ ਕਿ ਤੁਸੀਂ ਗੁਰੂ ਘਰਾਂ ਦੇ ਵਿੱਚੋਂ ਦੀ, ਗੁਰੂ ਘਰਾਂ 'ਚੋਂ ਜਾ ਕੇ, ਬੰਗਲਾ ਸਾਹਿਬ ਹੋਵੇ, ਰਕਾਬਗੰਜ ਸਾਹਿਬ ਹੋਵੇ, ਸੀਸਗੰਜ ਸਾਹਿਬ ਹੋਵੇ, ਇਹ ਨਿਸ਼ਾਨ ਸਾਹਿਬ ਹਾਸਲ ਕਰੋ। ਔਰ ਵੈਸੇ ਤਾਂ ਸਿੱਖਾਂ ਦੇ ਘਰਾਂ ਦੇ ਵਿੱਚ ਹੋਣੇ ਚਾਹੀਦੇ ਨੇ ਨਿਸ਼ਾਨ ਸਾਹਿਬ, ਔਰ ਇਹ ਨਿਸ਼ਾਨ ਸਾਹਿਬ ਚਲਾਓ ਤਾਂ ਕਿ ਅਸੀਂ ਦੱਸ ਸਕੀਏ ਕਿ ਅਸੀਂ ਉਸ ਗੁਰੂ ਦੇ ਸਿੱਖ ਹਾਂ, ਜਦੋਂ ਮੁਲਕ ਨੂੰ ਲੋੜ ਪੈ ਜਾਏ, ਜਦੋਂ ਦੇਸ਼ ਨੂੰ ਲੋੜ ਪੈ ਜਾਏ, ਜਦੋਂ ਮਨੁੱਖਤਾ ਨੂੰ ਲੋੜ ਪੈ ਜਾਵੇ, ਇਹ ਕੇਸਰੀ ਨਿਸ਼ਾਨ ਜਿਹੜਾ ਇਹਦੀ ਰਹਿਨੁਮਾਈ ਦੇ ਵਿੱਚ ਅਸੀਂ ਸੇਵਾ ਕਰਦੇ ਹਾਂ, ਅਸੀਂ ਸਮਰਪਣ ਕਰਦੇ ਹਾਂ। ਬਹੁਤ ਬਹੁਤ ਵਧਾਈ ਖਾਲਸਾ ਸਿਰਜਣਾ ਦਿਵਸ ਦੀ, ਵਿਸਾਖੀ ਦੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।